cleaning and kitchen organization. Cleaning and organization ਤਾਂ ਬਹੁਤ ਸਾਰਾ ਟਾਈਮ ਸਾਡੇ ਕਿਚਨ ਦੇ ਵਿੱਚ ਲੈ ਕੇ ਜਾਂਦੇ ਆ ਐਂਡ ਕੁਕਿੰਗ ਉਸ ਤੋਂ ਵੀ ਜ਼ਿਆਦਾ ਸਾਡਾ ਟਾਈਮ ਵੇਸਟ ਕਰਦੇ ਆ ਇਨ ਦਾ ਕਿਚਨ। ਇਨ ਦਿਸ ਵੀਡੀਓ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਕਿ ਕਿੱਦਾਂ ਤੁਸੀਂ ਆਪਣਾ ਕੁਕਿੰਗ ਦਾ ਟਾਈਮ ਸੇਵ ਕਰ ਸਕਦੇ ਆ ਮੀਲ ਪ੍ਰੈਪ ਕਰਕੇ। ਸੋ ਕਿੱਦਾਂ ਮੀਲ ਪ੍ਰੈਪ ਕਰਨਾ, ਕਿਹੜੇ ਮੈਂ ਮੀਲ ਪ੍ਰੈਪ ਕਰੂੰਗੀ। ਸੋ ਇਨ ਦਿਸ ਵੀਡੀਓ ਆਮ ਗੋਇੰਗ ਟੂ ਸ਼ੇਅਰ ਸੋ ਹਾਊ ਯੂ ਕੈਨ ਸੇਵ ਯੂਰ ਟਾਈਮ ਇਨ ਦਾ ਕਿਚਨ ਵਾਈਲ ਕੁਕਿੰਗ। ਜੇ ਤੁਹਾਡੇ ਘਰ ਅਚਾਨਕ ਮਹਿਮਾਨ ਆ ਜਾਂਦੇ ਆ ਐਂਡ ਉਹਨਾਂ ਦੀ ਡਿਮਾਂਡ ਵੀ ਇੰਡੀਅਨ ਫੂਡ ਖਾਣ ਦੀ ਹੁੰਦੀ ਆ ਤਾਂ ਤੁਸੀਂ ਆਹ ਹਮੇਸ਼ਾ ਆਪਣੇ ਫਰੀਜ਼ਰ 'ਚ ਰੱਖਣਾ। ਪਹਿਲੇ ਤੁਸੀਂ ਪਾਲਕ ਨੂੰ ਬੋਇਲ ਕਰ ਲੈਣਾ ਆ, ਥੋੜ੍ਹਾ ਜਿਹਾ ਪਾਣੀ ਪਾ ਕੇ ਜਦੋਂ ਬੋਇਲ ਹੋ ਗਈ, ਸੌਫਟ ਹੋ ਗਈ, ਫਿਰ ਤੁਸੀਂ ਉਹਨੂੰ ਬਲੈਂਡਰ ਦੇ ਨਾਲ ਬਲੈਂਡ ਕਰ ਦੇਣਾ, ਪਿਓਰੇ ਬਣਾ ਲੈਣੀ ਆ। ਚੰਗੀ ਤਰ੍ਹਾਂ ਉਹਦੀ ਜਦੋਂ ਪਿਓਰੇ ਬਣ ਜਾਂਦੀ ਆ ਫਿਰ ਤੁਸੀਂ ਕਿਸੇ ਵੀ ਆਈਸ ਟਰੇ ਦੇ ਵਿੱਚ ਜਿਹਦੇ 'ਚ ਤੁਸੀਂ ਕਿਊਬ ਬਣਾਉਂਦੇ ਆ ਮੇਕ ਸ਼ੋਰ ਕਿ ਸਿਲੀਕੋਨ ਦੀ ਟਰੇ ਯੂਜ਼ ਕਰੋ। ਈਜ਼ੀਲੀ ਕਿਊਬਸ ਬਾਹਰ ਆ ਜਾਂਦੇ ਆ ਐਂਡ ਜਿਹੜਾ ਤੁਸੀਂ ਬਲੈਂਡ ਕੀਤਾ ਇਹਦਾ ਪਿਓਰੇ ਉਹਦੇ ਵਿੱਚ ਪਾ ਕੇ ਕਿਊਬਸ ਬਣਾ ਲਓ, ਵੱਡੇ ਛੋਟੇ ਡਜ਼ਨਟ ਮੈਟਰ। ਪਿਓਰੇ ਨੂੰ ਤੁਸੀਂ ਚੰਗੀ ਤਰ੍ਹਾਂ ਟਰੇ 'ਚ ਪਾ ਕੇ ਕਵਰ ਕਰਕੇ ਫਰੀਜ਼ਰ ਦੇ ਵਿੱਚ ਰੱਖ ਦਿਓ ਐਂਡ ਫਿਰ ਕਿਊਬਸ ਬਣ ਜਾਂਦੇ। ਜਦੋਂ ਵੀ ਕੋਈ ਮਹਿਮਾਨ ਆਉਂਦਾ ਤੜਕਾ ਲਗਾਓ, ਕਿਊਬਸ ਪਾਓ ਐਂਡ ਇਹਨੂੰ ਥੋੜ੍ਹਾ ਜਿਹਾ ਪਕਾਓ। ਬਹੁਤ ਹੀ ਜਲਦੀ ਤੁਹਾਡਾ ਪਾਲਕ ਪਨੀਰ ਰੈਡੀ ਹੋ ਜਾਂਦਾ ਆ। ਸਮ ਟਾਈਮ ਫ੍ਰਿਜ ਦੇ ਵਿੱਚ ਪਾਲਕ ਵੀ ਜਲਦੀ ਖਰਾਬ ਹੋ ਜਾਂਦੀ ਹੈ, ਉਹਨੂੰ ਵੀ ਤੁਸੀਂ ਇੱਦਾਂ ਕਿਊਬਸ ਦੇ ਵਿੱਚ ਬਣਾ ਕੇ ਰੱਖ ਸਕਦੇ ਆ। ਜਦੋਂ ਵੀ ਅਚਾਨਕ ਮਹਿਮਾਨ ਆ ਜਾਏ ਤਾਂ ਇੱਦਾਂ ਦਾ ਪਾਲਕ ਪਨੀਰ ਉਹਨਾਂ ਨੂੰ ਬਣਾ ਕੇ ਤੁਸੀਂ ਖਿਲਾ ਸਕਦੇ ਆ। ਮਿੰਟ ਨੂੰ ਮੈਂ ਆਪਣੀ ਕਿਚਨ ਦੇ ਵਿੱਚ ਆਈ ਥਿੰਕ ਐਵਰੀ ਡੇ ਯੂਜ਼ ਕਰਦੀ ਹਾਂ। ਕਦੀ ਚਟਨੀ ਬਣਾ ਲਓ, ਕਦੀ ਲੱਸੀ ਬਣਾ ਲਓ, ਹੋਰ ਬਹੁਤ ਸਾਰੀਆਂ ਰੈਸਪੀਜ਼ ਇਹਦੇ ਨਾਲ ਮੈਂ ਬਣਾਉਂਦੀ ਰਹਿੰਦੀ ਹਾਂ। ਬਟ ਮਿੰਟ ਫ੍ਰਿਜ ਦੇ ਵਿੱਚ ਬਹੁਤ ਜਲਦੀ ਖਰਾਬ ਹੋ ਜਾਂਦਾ। ਤੁਸੀਂ ਕੀ ਕਰਨਾ, ਮਿੰਟ ਲੈ ਕੇ ਆਓ ਐਂਡ ਉਹਦੀਆਂ ਲੀਵਸ ਨੂੰ ਰਿਮੂਵ ਕਰੋ, ਵਾਸ਼ ਕਰੋ ਐਂਡ ਇਹਦੀਆਂ ਜਿਹੜੀਆਂ ਡੰਡੀਆਂ ਹੁੰਦੀਆਂ ਪਾਣੀ 'ਚ ਪਾ ਕੇ ਰੱਖ ਦਿਓ। ਫਿਰ ਗਰੋ ਹੋਣਾ ਸ਼ੁਰੂ ਹੋ ਜਾਂਦਾ ਆ, ਰੂਟਸ ਬਣ ਜਾਂਦੀਆਂ। ਵਾਸ਼ ਕਰਨ ਤੋਂ ਬਾਅਦ ਹੁਣ ਇਹਦੇ ਨਾਲ ਮੈਂ ਮੀਲ ਪ੍ਰੈਪ ਕਰੂੰਗੀ। ਜੇ ਤੁਸੀਂ ਇਹਦੇ ਕਿਊਬਸ ਬਣਾ ਕੇ ਰੱਖ ਲਿਆ ਨਾ, ਤੁਸੀਂ ਮੈਨੂੰ ਥੈਂਕਸ ਕਰੋਗੇ ਕਿ ਥੈਂਕਸ ਸੋਨੀਆ ਕਿ ਤੁਸੀਂ ਬਹੁਤ ਵਧੀਆ ਟਿਪ ਦਿੱਤਾ। ਇਹਦੇ 'ਚ ਥੋੜ੍ਹਾ ਜਿਹਾ ਤੁਸੀਂ ਪਾਣੀ ਪਾਉਣਾ ਬਲੈਂਡ ਕਰਨ ਲਈ ਕਿਉਂਕਿ ਲੀਵਸ ਐਦੀ ਬਲੈਂਡ ਨਹੀਂ ਹੁੰਦੇ ਹੈਗੇ। ਇਹਦੇ 'ਚ ਤੁਸੀਂ ਧਨੀਆ ਵੀ ਪਾ ਸਕਦੇ ਆ। ਲੀਵਸ ਨੂੰ ਤੁਸੀਂ ਇਹ ਚੰਗੀ ਤਰ੍ਹਾਂ ਬਲੈਂਡ ਕਰ ਲੈਣਾ ਥੋੜ੍ਹਾ ਜਿਹਾ ਪਾਣੀ ਪਾ ਕੇ ਐਂਡ ਫਿਰ ਤੁਸੀਂ ਆਈਸ ਕਿਊਬ ਦੀ ਟਰੇ ਲੈਣੀ ਆ, ਉਹਦੇ 'ਚ ਇਹਦੇ ਆਈਸ ਕਿਊਬ ਬਣਾਉਣੇ ਆ। ਇੱਦਾਂ ਦਾ ਇਹ ਲਿਕੁਇਡ ਜਿਹਾ ਬਣ ਜਾਂਦਾ ਆ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਓ ਕਿਉਂਕਿ ਲੀਵਸ ਸੈਪਰੇਟ ਹੋ ਜਾਂਦੇ ਆ। ਮੇਕ ਸ਼ੋਰ ਕਿ ਹਰ ਇੱਕ ਦੇ ਵਿੱਚ ਲੀਵਸ ਹੋਣ ਐਂਡ ਫਿਰ ਤੁਸੀਂ ਕਿਊਬਸ ਦੀ ਜਿਹੜੀ ਟਰੇ ਹੁੰਦੀ ਆ ਉਹਨੂੰ ਫਿਲ ਕਰ ਲਓ। ਬਸ ਤੁਸੀਂ ਇਹਦਾ ਫਿਲ ਕਰਕੇ ਇਹਨੂੰ ਕਵਰ ਕਰਕੇ ਚੰਗੀ ਤਰ੍ਹਾਂ ਫਰੀਜ਼ਰ 'ਚ ਰੱਖ ਦੇਣਾ ਐਂਡ ਆਫਟਰ ਫਿਊ ਆਵਰਸ ਫਿਰ ਇਹਦੇ ਇੱਦਾਂ ਦੇ ਕਿਊਬਸ ਬਣ ਜਾਂਦੇ ਆ। ਕਿਊਬਸ ਨੂੰ ਤੁਸੀਂ ਕੱਢ ਲਓ ਐਂਡ ਫਿਰ ਤੁਸੀਂ ਉਹਨੂੰ ਰੱਖ ਲਓ। ਤੁਹਾਡੀ ਫਰਿੱਜ ਦੇ ਵਿੱਚ ਇੱਦਾਂ ਕਿਊਬਸ ਬਣੇ ਹੁੰਦੇ ਆ, ਤੁਸੀਂ ਰਾਈਟ ਵੇ ਇੱਕ ਕਿਊਬ ਲਓ ਅਤੇ ਉਹਨੂੰ ਯੂਜ਼ ਕਰੋ। ਦਾ ਮੈਂ ਇੱਕ ਕਿਊਬ ਲਿਆ, ਉਹਦੇ 'ਚ ਪਾਇਆ ਦਹੀਂ ਐਂਡ ਉਹਦੇ 'ਚ ਤੁਸੀਂ ਆਪਣੇ ਚੋਇਸ ਆਫ ਮਸਾਲਾ ਪਾ ਲਓ ਲਾਈਕ ਸਾਲਟ ਐਂਡ ਜੀਰੇ ਦਾ ਪਾਊਡਰ ਔਰ ਕੁੱਟ ਕੇ ਜੀਰਾ ਪਾ ਲਓ ਐਂਡ ਥੋੜ੍ਹਾ ਜਿਹਾ ਪਾਣੀ ਪਾ ਕੇ ਇਹਨੂੰ ਬਲੈਂਡ ਕਰੋ ਐਂਡ ਬਲੈਂਡ ਕਰਨ ਤੋਂ ਬਾਅਦ ਫਿਰ ਦੇਖਿਓ ਤੁਹਾਡੀ ਲੱਸੀ ਕਿੰਨੀ ਵਧੀਆ ਬਣਦੀ ਆ। ਤੁਸੀਂ ਵਾਂਗੂ ਹੀ ਤੁਸੀਂ ਚਟਨੀ ਵੀ ਬਣਾ ਸਕਦੇ ਐਂਡ ਲੈਟ ਮੀ ਨੋ ਤੁਸੀਂ ਮਿੰਟ ਨੂੰ ਕਿੱਦਾਂ ਯੂਜ਼ ਕਰਦੇ ਆ। ਹੁਣ ਮੈਂ 2 ਮੰਥ ਲਈ ਮੀਲ ਪ੍ਰੈਪ ਕਰੂੰਗੀ। ਮੈਂ ਵੱਡਾ ਬੈਚ ਬਣਾ ਕੇ ਰੱਖਦੀ ਹਾਂ ਜਿੰਜਰ ਐਂਡ ਗਾਰਲਿਕ ਦਾ। ਕੀ ਕਰਨਾ, ਤੁਸੀਂ ਉਹਨਾਂ ਦੀਆਂ ਛਿੱਲਾਂ ਨੂੰ ਰਿਮੂਵ ਕਰਨਾ ਆ। ਜਿੰਜਰ ਐਂਡ ਗਾਰਲਿਕ ਦੀਆਂ ਛਿੱਲਾਂ ਨੂੰ ਉਤਾਰਨ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਤੁਸੀਂ ਵਾਸ਼ ਕਰ ਲੈਣਾ ਆ ਐਂਡ ਜੇ ਤੁਸੀਂ ਇਹਨੂੰ ਫ੍ਰਿਜ 'ਚ ਰੱਖਣਾ ਚਾਹੁੰਦੇ ਚੰਗੀ ਤਰ੍ਹਾਂ ਡਰਾਈ ਕਰ ਲਓ। ਜੇ ਤੁਸੀਂ ਇਹਨੂੰ ਫਰੀਜ਼ਰ 'ਚ ਰੱਖਣਾ ਜਸਟ ਇਹਨੂੰ ਐਜ਼ ਇਟ ਇਜ਼ ਬਲੈਂਡ ਕਰ ਲਓ ਚੰਗੀ ਤਰ੍ਹਾਂ। ਗਾਰਲਿਕ ਸੈਪਰੇਟ ਐਂਡ ਜਿੰਜਰ ਸੈਪਰੇਟ। ਬਲੈਂਡ ਕਰਨ ਤੋਂ ਬਾਅਦ ਇੱਦਾਂ ਦੀ ਪਿਊਰੀ ਬਣ ਜਾਂਦੀ ਆ। ਇਹਨੂੰ ਤੁਸੀਂ ਸਿਲੀਕੋਨ ਦੀ ਟਰੇ 'ਚ ਔਰ ਆਈਸ ਕਿਊਬ ਟਰੇ ਦੇ ਵਿੱਚ ਰੱਖੋ। ਸਿਲੀਕੋਨ ਟਰੇ ਈਜ਼ੀ ਹੁੰਦੀ ਆ ਕੱਢਣ ਲਈ ਕਿਊਬਸ ਨੂੰ। ਕਿਊਬਸ ਦੇ ਸਾਈਜ਼ ਤੁਸੀਂ ਆਪਣੇ ਅਕੋਰਡਿੰਗ ਸੈੱਟ ਕਰ ਸਕਦੇ ਆ, ਵੱਡਾ ਛੋਟਾ। ਇੱਦਾਂ ਤੁਸੀਂ ਕਿਊਬਸ ਬਣਾ ਕੇ ਇਹਨੂੰ ਚੰਗੀ ਤਰ੍ਹਾਂ ਕਵਰ ਕਰਕੇ ਫਰੀਜ਼ਰ ਦੇ ਵਿੱਚ ਰੱਖ ਦੇਣਾ। ਲੇਟਰ ਫਿਰ ਤੁਹਾਨੂੰ ਸ਼ੇਅਰ ਕਰੂੰਗੀ ਕਿ ਇਹਨਾਂ ਨੂੰ ਮੈਂ ਯੂਜ਼ ਕਿੱਦਾਂ ਕਰਦੀ ਆ। ਜਿੰਜਰ ਨੂੰ ਤੁਸੀਂ ਚੰਗੀ ਤਰ੍ਹਾਂ ਪੀਲ ਕਰਕੇ ਵਾਸ਼ ਕਰਕੇ ਚੰਗੀ ਤਰ੍ਹਾਂ ਨੂੰ ਬਲੈਂਡ ਕਰ ਲੈਣਾ। ਜਿੰਜਰ ਦੀ ਵੀ ਤੁਸੀਂ ਇੱਦਾਂ ਪਿਓਰੇ ਬਣਾ ਕੇ ਸਿਲੀਕੋਨ ਦੀ ਟਰੇ ਲੈ ਕੇ ਆਈਸ ਕਿਊਬ ਟਰੇ ਲੈ ਕੇ ਉਹਦੇ ਵਿੱਚ ਪਾ ਕੇ ਚੰਗੀ ਤਰ੍ਹਾਂ ਉਹਨੂੰ ਪ੍ਰੈਸ ਕਰ ਦੇਣਾ ਕਿ ਕਿਊਬਸ ਨਾਈਸਲੀ ਨਿਕਲ ਐਂਡ ਇਹਨੂੰ ਵੀ ਹੁਣ ਤੁਸੀਂ ਫਰੀਜ਼ਰ ਦੇ ਵਿੱਚ ਰੱਖ ਦੇਣਾ। ਵਿਦਿਨ ਅ ਫਿਊ ਆਵਰਸ ਤੁਸੀਂ ਚੈੱਕ ਕਰ ਸਕਦੇ ਆ ਤੁਹਾਡੇ ਜਿਹੜੇ ਕਿਊਬਸ ਆ ਬਹੁਤ ਹੀ ਨਾਈਸਲੀ ਸੈੱਟ ਹੋ ਜਾਂਦੇ ਆ ਐਂਡ ਸਿਲੀਕੋਨ ਦੀ ਟਰੇ ਦੇਖੋ ਕਿੰਨੀ ਈਜ਼ੀ ਆ, ਕਿਊਬਸ ਈਜ਼ੀਲੀ ਬਾਹਰ ਆ ਜਾਂਦਾ। ਇੱਦਾਂ ਕਿਊਬਸ ਨੂੰ ਤੁਸੀਂ ਬਣਾ ਕੇ ਤੁਸੀਂ ਫਿਰ ਉਹਨੂੰ ਸਟੋਰੇਜ ਕੰਟੇਨਰ ਦੇ ਵਿੱਚ ਰੱਖ ਕੇ ਫਿਰ ਤੁਸੀਂ ਉਹਨੂੰ ਬੈਕ ਫਰੀਜ਼ਰ ਦੇ ਵਿੱਚ ਰੱਖ ਸਕਦੇ ਆ ਐਂਡ ਸਾਈਜ਼ ਵੱਡਾ ਛੋਟਾ ਤੁਸੀਂ ਆਪਣੇ ਅਕੋਰਡਿੰਗ ਕਰ ਸਕਦੇ ਆ ਲਾਈਕ ਜਿੰਨਾ ਵੀ ਤੁਸੀਂ ਯੂਜ਼ ਕਰਦੇ ਆ ਡਿਊਰਿੰਗ ਕੁਕਿੰਗ ਰਾਈਟ। ਸੋ ਇੱਦਾਂ ਜਦੋਂ ਬਣ ਜਾਂਦੇ ਆ ਫਿਰ ਤੁਸੀਂ ਇਹਨੂੰ ਫਰੀਜ਼ਰ 'ਚ ਰੱਖ ਦਿਓ ਚੰਗੀ ਤਰ੍ਹਾਂ ਕਵਰ ਕਰਕੇ ਐਂਡ ਜਦੋਂ ਵੀ ਤੁਹਾਨੂੰ ਲੋੜ ਹੁੰਦੀ
ਆ ਉਹਨੂੰ ਯੂਜ਼ ਕਿੱਦਾਂ ਕਰਨਾ ਸ਼ਾਰਟਲੀ ਸ਼ੇਅਰ ਕਰਦੀ ਹਾਂ। ਐਂਡ ਇੱਦਾਂ ਹੀ ਜਿੰਜਰ ਦੇ ਕਿਊਬਸ ਬਣ ਜਾਂਦੇ ਆ, ਉਹਨਾਂ ਨੂੰ ਵੀ ਤੁਸੀਂ ਇੱਦਾਂ ਹੀ ਸਟੋਰ ਕਰਕੇ ਰੱਖ ਸਕਦੇ ਆ। ਜਿੰਜਰ ਐਂਡ ਗਾਰਲਿਕ ਦੇ ਪਕਸ ਨੂੰ ਤੁਸੀਂ ਆਪਣੇ ਤੜਕੇ ਦੇ ਵਿੱਚ ਯੂਜ਼ ਕਰ ਸਕਦੇ ਆ, ਨਹੀਂ ਤਾਂ ਬਹੁਤ ਸਾਰਾ ਟਾਈਮ ਲੱਗਦਾ ਛਿੱਲਣ ਨੂੰ, ਕੱਟਣ ਨੂੰ, ਬਲੈਂਡ ਕਰਨੇ ਨੂੰ, ਰਾਈਟ। ਜਦੋਂ ਤੁਸੀਂ ਇੱਦਾਂ ਮੀਲ ਪ੍ਰੈਪ ਕਰਕੇ ਰੱਖਦੇ ਆ, ਪਕਸ ਬਣਾ ਕੇ ਰੱਖਦੇ ਆ, ਜਸਟ ਇਹਨੂੰ ਤੜਕੇ 'ਚ ਐਡ ਕਰੋ। ਆਪਣੀ ਮਨਪਸੰਦ ਦੀ ਸਬਜ਼ੀ ਔਰ ਐਨੀ ਅਦਰ ਫੂਡ ਜਸਟ ਫਿਊ ਮਿੰਟਸ 'ਚ ਰੈਡੀ ਕਰ ਸਕਦੇ ਹਾਂ। ਮੈਂ ਆਪਣੇ ਫੂਡ ਦੇ ਵਿੱਚ ਡੇਲੀ ਹਰਬਸ ਯੂਜ਼ ਕਰਦੀ ਹਾਂ। ਮੇਰੇ ਕੋਲ ਬੇਸਲ ਐਂਡ ਅਦਰ ਹਰਬਸ ਵੀ ਆ ਜਿਹੜੇ ਬਹੁਤ ਜਲਦੀ ਗਰੋ ਹੋ ਜਾਂਦੇ ਆ ਐਂਡ ਖਰਾਬ ਹੁੰਦੇ ਰਹਿੰਦੇ ਆ। ਉਹਨਾਂ ਨੂੰ ਮੈਂ ਕੀ ਕਰਦੀ ਹਾਂ, ਲੀਵਸ ਨੂੰ ਲੈ ਲੈਂਦੀ ਹਾਂ ਜਲਦੀ ਐਂਡ ਲੀਵਸ ਨੂੰ ਸੈਪਰੇਟ ਕਰਕੇ ਫਿਰ ਤੁਸੀਂ ਉਹਨਾਂ ਨੂੰ ਚੰਗੀ ਤਰ੍ਹਾਂ ਵਾਸ਼ ਕਰ ਲੈਣਾ ਆ। ਵਾਸ਼ ਕਰਨ ਤੋਂ ਬਾਅਦ ਇਹਨੂੰ ਮੈਂ ਬਲੈਂਡ ਕਰੂੰਗੀ। ਤੁਸੀਂ ਕੋਈ ਵੀ ਹਰਬ ਇੱਦਾਂ ਬਲੈਂਡ ਕਰਕੇ ਪ੍ਰੈਪ ਕਰਕੇ ਰੱਖ ਸਕਦੇ ਆ। ਇਹਨੂੰ ਮੈਂ ਚੰਗੀ ਤਰ੍ਹਾਂ ਬਲੈਂਡ ਕਰੂੰਗੀ। ਕੋਈ ਵੀ ਹਰਬਸ ਨੂੰ ਪ੍ਰੈਪ ਕਰਨ ਲਈ ਤੁਸੀਂ ਬਟਰ ਯੂਜ਼ ਕਰ ਸਕਦੇ ਆ, ਡਿਪੈਂਡ ਕਿ ਤੁਸੀਂ ਹਰਬਸ ਨੂੰ ਕਿੱਦਾਂ ਯੂਜ਼ ਕਰਦੇ ਆ ਆਪਣੇ ਫੂਡ ਦੇ ਵਿੱਚ। ਜੇ ਤੁਸੀਂ ਬਟਰ ਦੇ ਨਾਲ ਨਹੀਂ ਯੂਜ਼ ਕਰਨਾ ਚਾਹੁੰਦੇ ਤਾਂ ਤੁਸੀਂ ਐਵੇਂ ਕਿਊਬ ਬਣਾ ਕੇ ਉਹਦੇ ਰੱਖ ਸਕਦੇ ਆ। ਮੈਂ ਮੋਸਟਲੀ ਆਪਣੀਆਂ ਹਰਬਸ ਜਿਹੜੀਆਂ ਕੁਕਿੰਗ ਐਂਡ ਬੇਕਿੰਗ ਦੇ ਵਿੱਚ ਹੀ ਯੂਜ਼ ਕਰਦੀ ਆ, ਸੋ ਇਸ ਕਰਕੇ ਮੈਂ ਉਹਨੂੰ ਬਟਰ ਦੇ ਵਿੱਚ ਮਿਕਸ ਕਰਕੇ ਰੱਖੂੰਗੀ। ਮੇਕ ਸ਼ੋਰ ਜਦੋਂ ਤੁਸੀਂ ਬਟਰ ਯੂਜ਼ ਕਰਦੇ ਆ ਰੂਮ ਟੈਂਪਰੇਚਰ ਹੋਵੇ, ਸੌਫਟ ਹੋਵੇ। ਹੁਣ ਜਿਹੜੀ ਮੈਂ ਬੇਸਲ ਨੂੰ ਬਲੈਂਡ ਕੀਤਾ ਸੀਗਾ, ਤੁਸੀਂ ਕੋਈ ਵੀ ਹਰਬ ਨੂੰ ਇਹਦਾ ਬਲੈਂਡ ਕਰਕੇ ਇਹਦੇ 'ਚ ਯੂਜ਼ ਕਰ ਸਕਦੇ ਆ। ਸੋ ਉਹ ਜਿਹੜੇ ਲੀਵਸ ਹੈਗੇ ਆ ਛੋਟੇ ਬਲੈਂਡ ਕੀਤੇ ਔਰ ਤੁਸੀਂ ਛੋਟੇ ਕੱਟ ਵੀ ਕਰ ਸਕਦੇ ਆ। ਐਂਡ ਇਹਨੂੰ ਹੁਣ ਮੈਂ ਇਹਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰੂੰਗੀ। ਇੱਕ ਸਾਈਡ 'ਤੇ ਮੈਂ ਬੇਸਲ ਦੇ ਵਾਟਰ ਦੇ ਨਾਲ ਵੀ ਕਿਊਬ ਬਣਾਏ ਆ। ਜੇ ਤੁਸੀਂ ਕਿਸੇ ਡਰਿੰਕ ਦੇ ਵਿੱਚ ਇਹਨੂੰ ਯੂਜ਼ ਕਰਨਾ ਚਾਹੁੰਦੇ ਆ, ਜਸਟ ਲਿਟਲ ਬਿਟ ਵਾਟਰ ਪਾ ਕੇ ਬਲੈਂਡ ਕਰ ਲਓ, ਜਿੱਦਾਂ ਮੈਂ ਮਿੰਟ ਨੂੰ ਯੂਜ਼ ਕੀਤਾ ਸੀ, ਰਾਈਟ। ਐਂਡ ਇੱਕ ਸਾਈਡ 'ਤੇ ਮੈਂ ਬਟਰ ਦੇ ਨਾਲ ਇਹਨੂੰ ਪ੍ਰੈਪ ਕਰਕੇ ਰੱਖ ਰਹੀ ਹਾਂ। ਕਿਊਬ ਤੁਸੀਂ ਵੱਡਾ ਛੋਟਾ ਜਿੰਨਾ ਵੀ ਤੁਸੀਂ ਬਟਰ ਲੈਂਦੇ ਆ ਆਪਣੇ ਫੂਡ ਦੇ ਵਿੱਚ ਉਹਦੇ ਅਕੋਰਡਿੰਗ ਪਾ ਲਓ। ਐਂਡ ਇਹ ਟਰੇ ਥੋੜ੍ਹੀ ਜਿਹੀ ਵੱਡੀ ਆ, ਸੋ ਮੈਂ ਜਿੰਨੇ ਕਿਊਬ ਯੂਜ਼ ਕਰਨਾ ਚਾਹੁੰਦੀ ਵੱਡਾ ਛੋਟਾ, ਇਸ ਕਰਕੇ ਮੈਂ ਥੋੜ੍ਹਾ ਜਿਹਾ ਇਹਦੇ 'ਚ ਬਟਰ ਪਾ ਰਹੀ ਹਾਂ। ਐਂਡ ਉਹ ਤੁਸੀਂ ਆਪਣੇ ਅਕੋਰਡਿੰਗਲੀ ਪਾ ਸਕਦੇ ਆ। ਬਸ ਇਹਨੂੰ ਤੁਸੀਂ ਚੰਗੀ ਤਰ੍ਹਾਂ ਪਾ ਲੈਣਾ ਆ ਐਂਡ ਫਿਰ ਤੁਸੀਂ ਇਹਨੂੰ ਨਾਈਸਲੀ ਫਲੈਟ ਕਰ ਲੈਣਾ ਆ ਐਂਡ ਫਿਰ ਤੁਸੀਂ ਇਹਨੂੰ ਫਰੀਜ਼ ਕਰ ਲੈਣਾ। ਫਿਊ ਆਵਰਸ ਦੇ ਵਿੱਚ ਹੀ ਤੁਹਾਡੇ ਕਿਊਬਸ ਰੈਡੀ ਹੋ ਜਾਂਦੇ ਆ ਐਂਡ ਤੁਸੀਂ ਇੱਦਾਂ ਟਰੇ ਦੇ ਵਿੱਚ ਪਾ ਲਓ ਐਂਡ ਸਾਈਜ਼ ਆਪਣੇ ਅਕੋਰਡਿੰਗ ਕਿਊਬਸ ਦੇ ਬਣਾ ਲਓ। ਕੋਈ ਵੀ ਹਰਬਸ ਦੇ ਇੱਦਾਂ ਕਿਊਬਸ ਬਣਾ ਸਕਦੇ ਆ, ਬਹੁਤ ਈਜ਼ੀਲੀ ਬਣ ਜਾਂਦੇ ਆ। ਐਂਡ ਜੇ ਤੁਸੀਂ ਬੇਸਲ ਨੂੰ ਵਾਟਰ ਦੇ ਵਿੱਚ ਬਣਾਉਣਾ ਤਾਂ ਇੱਦਾਂ ਕਿਊਬਸ ਬਣਾ ਕੇ ਰੱਖ ਲਓ। ਐਂਡ ਮੈਂ ਇਹਨਾਂ ਨੂੰ ਕਿਊਬਸ ਨੂੰ ਕਿੱਦਾਂ ਯੂਜ਼ ਕਰਦੀ ਹਾਂ, ਵਿੱਚ ਮੈਂ ਥੋੜ੍ਹਾ ਜਿਹਾ ਆਇਲ ਲਿਆ ਐਂਡ ਬਟਰ ਕਿਊਬ ਲਿਆ ਐਂਡ ਫਿਰ ਮੈਂ ਵੈਜੀਟੇਬਲਸ ਨੂੰ ਪਕਾਉਂਦੀ ਹਾਂ। ਸਪੈਸ਼ਲੀ ਇਹਨੂੰ ਮੈਂ ਜਦੋਂ ਪਾਸਤਾ ਬਣਾਉਣਾ ਹੁੰਦਾ ਉਦੋਂ ਯੂਜ਼ ਕਰਦੀ ਹਾਂ। ਇਹਦੀ ਫ੍ਰੈਗਰੈਂਸ ਬਹੁਤ ਸੋਹਣੀ ਆਉਂਦੀ ਆ। ਸੋ ਇੱਦਾਂ ਤੁਸੀਂ ਕਿਸੇ ਵੀ ਹਰਬ ਨੂੰ ਯੂਜ਼ ਕਰ ਸਕਦੇ ਆ ਆਪਣੀ ਕੁਕਿੰਗ ਔਰ ਬੇਕਿੰਗ 'ਚ। ਗ੍ਰੀਨ ਅਨੀਅਨ ਵੀ ਮੈਂ ਆਪਣੀ ਕਿਚਨ ਦੇ ਵਿੱਚ ਬਹੁਤ ਯੂਜ਼ ਕਰਦੀ ਹਾਂ, ਬਟ ਬਹੁਤ ਜਲਦੀ ਖਰਾਬ ਹੋ ਜਾਂਦਾ। ਤੁਸੀਂ ਕੀ ਕਰਨਾ, ਉਹਦਾ ਗੰਦਾ ਕੋਈ ਵੀ ਲੀਫ ਹੈਗਾ ਉਹਨੂੰ ਕੱਢ ਕੇ ਚੰਗੀ ਤਰ੍ਹਾਂ ਉਹਨੂੰ ਵਾਸ਼ ਕਰ ਲਓ। ਹੁਣ ਮੈਂ ਆਪਣੇ ਸਟੋਰੇਜ ਕੰਟੇਨਰ ਦੇ ਅਕੋਰਡਿੰਗ ਇਹਦਾ ਸਾਈਜ਼ ਕੱਟ ਕਰੂੰਗੀ। ਜੇ ਤੁਹਾਡੇ ਕੋਲ ਵੱਡਾ ਸਟੋਰੇਜ ਕੰਟੇਨਰ ਤੁਸੀਂ ਐਜ਼ ਇਟ ਇਜ਼ ਪੂਰੇ ਦਾ ਪੂਰਾ ਵਿੱਚ ਰੱਖ ਸਕਦੇ ਆ। ਤੁਸੀਂ ਇਹਨੂੰ ਰੂਟ ਦੇ ਨਾਲ ਹੀ ਜੇ ਪਾਣੀ ਦੇ ਵਿੱਚ ਰੱਖ ਕੇ ਦੇਖੋ ਤਾਂ ਫਰੈਸ਼ ਹੁੰਦਾ ਅਤੇ ਰੀਗਰੋ ਹੋਣਾ ਸ਼ੁਰੂ ਹੋ ਜਾਂਦਾ। ਇਹਨੂੰ ਮੈਂ ਗਲਾਸ ਕੰਟੇਨਰ ਦੇ ਵਿੱਚ ਇੱਦਾਂ ਪੈਕ ਕਰਕੇ ਰੱਖਦੀ ਹਾਂ ਐਂਡ ਮੇਕ ਸ਼ੋਰ ਕਿ ਉਹ ਏਅਰ ਟਾਈਟ ਕੰਟੇਨਰ ਹੋਵੇ, ਤਾਂ ਫਿਰ ਬਹੁਤ ਦੇਰ ਤੱਕ ਇਹ ਤੁਹਾਡੀ ਫਰਿੱਜ ਦੇ ਵਿੱਚ ਸੇਫ ਰਹਿੰਦਾ ਆ। ਕਈ ਵਾਰ ਬਿਜ਼ੀ ਲਾਈਫ ਦੇ ਵਿੱਚ ਤੁਹਾਡੇ ਕੋਲ ਮਾਰਨਿੰਗ ਦੇ ਵਿੱਚ ਬ੍ਰੇਕਫਾਸਟ ਬਣਾਉਣ ਦਾ ਟਾਈਮ ਨਹੀਂ ਹੁੰਦਾ, ਬਟ ਤੁਹਾਡਾ ਵਾਫਲ ਖਾਣ ਨੂੰ ਦਿਲ ਕਰਦਾ। ਤੁਸੀਂ ਕੀ ਕਰਨਾ, ਨਾਰਮਲ ਜਿੱਦਾਂ ਤੁਸੀਂ ਵਾਫਲਸ ਬਣਾਉਂਦੇ ਆ ਔਰ ਪੈਨਕੇਕਸ ਬਣਾਉਂਦੇ ਆ, ਇੱਦਾਂ ਤੁਸੀਂ ਵਾਫਲ ਦਾ ਬੈਟਰ ਰੈਡੀ ਕਰਕੇ ਵਾਫਲ ਮੇਕਰ ਦੇ ਵਿੱਚ ਆਪਣਾ ਵਾਫਲ ਨੂੰ ਰੈਡੀ ਕਰ ਲਓ। ਐਂਡ ਜਦੋਂ ਤੁਹਾਡਾ ਵਾਫਲ ਰੈਡੀ ਹੋ ਜਾਂਦਾ ਫਿਰ ਤੁਸੀਂ ਉਹਨੂੰ ਨਾਈਸਲੀ ਠੰਡਾ ਕਰੋ, ਪੈਕ ਕਰੋ। ਐਂਡ ਮੈਂ ਇਹ ਕੁਕੀ ਪੇਪਰ ਦੇ ਵਿੱਚ ਇਹਨੂੰ ਚੰਗੀ ਤਰ੍ਹਾਂ 1 ਬਾਏ 1 ਪੈਕ ਕਰਦੀ ਹਾਂ ਐਂਡ ਫਿਰ ਤੁਸੀਂ ਇਹਨੂੰ ਏਅਰ ਟਾਈਟ ਕੰਟੇਨਰ ਦੇ ਵਿੱਚ ਪੈਕ ਕਰਕੇ ਫਰੀਜ਼ਰ ਦੇ ਵਿੱਚ ਰੱਖ ਦਿਓ। ਐਂਡ ਸੇਮ ਵੇ ਤੁਸੀਂ ਪੈਨਕੇਕਸ ਬਣਾ ਕੇ ਉਹਨੂੰ ਫਰੀਜ਼ ਕਰ ਸਕਦੇ ਹੋ। ਜਦੋਂ ਵੀ ਤੁਸੀਂ ਖਾਣਾ ਤੇ ਉਹਨੂੰ ਟੋਸਟ ਕਰਕੇ ਇੰਜੋਏ ਕਰ ਸਕਦੇ ਆ। ਗ੍ਰੀਨ ਚਿੱਲੀ ਤਾਂ ਆਪਣੀ ਇੰਡੀਅਨ ਕੁਕਿੰਗ ਦੇ ਵਿੱਚ ਹਮੇਸ਼ਾ ਯੂਜ਼ ਹੁੰਦੀ ਆ। ਤੁਹਾਡੇ ਘਰ ਵਿੱਚ ਵੀ ਲੱਗੀਆਂ ਹੋਣੀਆਂ। ਜੇ ਤੁਸੀਂ ਚਾਹੁੰਦੇ ਤੁਸੀਂ ਉਹਨੂੰ ਪ੍ਰੈਪ ਕਰਕੇ ਰੱਖ ਲਓ, ਖਰਾਬ ਨਾ ਹੋਣ, ਤਾਂ ਡੰਡੀਆਂ ਨੂੰ ਤੋੜੋ, ਚੰਗੀ ਤਰ੍ਹਾਂ ਵਾਸ਼ ਕਰੋ। ਐਂਡ ਜੇ ਤੁਸੀਂ ਫਰੀਜ਼ ਕਰਨਾ ਚਾਹੁੰਦੇ ਆ ਤਾਂ ਰਾਈਟ ਵੇ ਤੁਸੀਂ ਉਹਨੂੰ ਬਲੈਂਡ ਕਰ ਸਕਦੇ ਆ। ਐਂਡ ਜੇ ਤੁਸੀਂ ਫਰਿੱਜ 'ਚ ਰੱਖਣਾ ਚਾਹੁੰਦੇ ਆ ਤਾਂ ਚੰਗੀ ਤਰ੍ਹਾਂ ਡਰਾਈ ਕਰਕੇ ਏਅਰ ਟਾਈਟ ਕੰਟੇਨਰ 'ਚ ਉਹਨੂੰ ਚੰਗੀ ਤਰ੍ਹਾਂ ਰੱਖ ਲਓ। ਬਟ ਮੈਂ ਇਹਨੂੰ ਬਲੈਂਡ ਕਰਕੇ ਫਰੀਜ਼ ਕਰੂੰਗੀ। ਤੁਹਾਡੇ ਕੋਲ ਚਿੱਲੀ ਦੇ ਪਕਸ ਹੋਣ ਨਾ ਫਰੀਜ਼ਰ ਦੇ ਵਿੱਚ ਤਾਂ ਤੁਹਾਡੀ ਲਾਈਫ ਬਹੁਤ ਈਜ਼ੀ ਹੋ ਜਾਂਦੀ ਆ। ਇਹਦੇ ਪਕਸ ਬਣਾਉਣ ਲਈ ਤੁਸੀਂ ਇਹਨੂੰ ਬਲੈਂਡ ਕਰਕੇ ਸਿਲੀਕੋਨ ਟਰੇ ਦੇ ਵਿੱਚ ਔਰ ਐਨੀ ਆਈਸ ਕਿਊਬ ਦੇ ਟਰੇ ਦੇ ਵਿੱਚ ਪਾ ਕੇ ਚੰਗੀ ਤਰ੍ਹਾਂ ਇਹਨੂੰ ਪ੍ਰੈਸ ਕਰਨਾ ਐਂਡ ਇਹਨੂੰ ਫਿਰ ਕਵਰ ਕਰਕੇ ਤੁਸੀਂ ਫਰੀਜ਼ ਕਰ ਲੈਣਾ। ਫਿਊ ਆਵਰਸ ਦੇ ਵਿੱਚ ਇਹਦੇ ਬਹੁਤ ਹੀ ਨਾਈਸਲੀ ਕਿਊਬ ਬਣ ਜਾਂਦੇ ਆ। ਸਾਈਜ਼ ਤੁਸੀਂ ਆਪਣੇ ਅਕੋਰਡਿੰਗ ਬਣਾ ਸਕਦੇ ਆ, ਵੱਡਾ ਛੋਟਾ। ਐਂਡ ਜਦੋਂ ਵੀ ਤੁਸੀਂ ਤੜਕਾ ਲਾਣਾ ਇੱਕ ਕਿਊਬ ਕੱਢੋ ਈਜ਼ੀਲੀ ਐਂਡ ਆਪਣੇ ਤੜਕੇ 'ਚ ਪਾਓ। ਐਂਡ ਕੋਈ ਵੀ ਸਬਜ਼ੀ ਐਂਡ ਕੋਈ ਵੀ ਕੁਕਿੰਗ ਬੇਕਿੰਗ ਦੀ ਚੀਜ਼ ਜੋ ਵੀ ਤੁਸੀਂ ਬਣਾਉਣਾ ਚਾਹੁੰਦੇ ਆ ਚਿੱਲੀ ਦੇ ਨਾਲ ਬਣਾ ਸਕਦੇ ਆ। ਔਰ ਕਿਚਨ ਦੇ ਵਿੱਚ ਐਪਲਸ ਪਏ ਖਰਾਬ ਹੋਣ ਲੱਗ ਜਾਂਦੇ ਆ। ਮੈਂ ਤੁਹਾਨੂੰ ਦੱਸਦੀ ਹਾਂ ਕਿ ਤੁਸੀਂ ਇਹਨਾਂ ਨੂੰ ਕਿੱਦਾਂ ਯੂਜ਼ ਕਰ ਸਕਦੇ ਆ।
ਤੁਸੀਂ ਐਪਲਸ ਨੂੰ ਚੰਗੀ ਤਰ੍ਹਾਂ ਵਾਸ਼ ਕਰਕੇ ਪੀਲ ਕਰ ਲਓ। ਇਹਦੇ ਵਿੱਚ ਲਓ ਥੋੜਾ ਜਿਹਾ ਦੇਸੀ ਘਿਓ ਔਰ ਪਲੇਨ ਬਟਰ। ਐਪਲ ਨੂੰ ਪੀਲ ਕਰਕੇ ਛੋਟੇ ਛੋਟੇ ਸਲਾਈਸਿਸ ਇੱਦਾਂ ਤੁਸੀਂ ਲੈ ਲੈਣੇ ਦੇਸੀ ਘਿਓ ਔਰ ਬਟਰ ਦੇ ਵਿੱਚ। ਤੁਸੀਂ ਇਹਨੂੰ ਥੋੜਾ ਜਿਹਾ ਪਕਾਉਣਾ ਆ ਐਂਡ ਫਿਰ ਤੁਸੀਂ ਇਹਨੂੰ ਕੈਰਮਲ ਕਰਨ ਦੇ ਲਈ ਇਹਦੇ 'ਚ ਮੈਂ ਪਾ ਰਹੀ ਹਾਂ ਸਿਨਮਨ ਪਾਊਡਰ ਐਂਡ ਬਰਾਊਨ ਸ਼ੂਗਰ ਐਂਡ ਲਿਟਲ ਬਿਟ ਵਾਈਟ ਸ਼ੂਗਰ ਇਫ ਯੂ ਵਾਂਟ। ਐਂਡ ਇਹਨੂੰ ਤੁਸੀਂ ਹੁਣ ਚੰਗੀ ਤਰ੍ਹਾਂ ਐਪਲ ਦੇ ਵਿੱਚ ਪਾਉਣਾ ਆ ਐਂਡ ਚੰਗੀ ਤਰ੍ਹਾਂ ਇਹਨੂੰ ਮਿਕਸ ਕਰਨਾ ਆ। ਜਦੋਂ ਤੁਸੀਂ ਇਹਨੂੰ ਸਲੋਲੀ ਮਿਕਸ ਕਰਦੇ ਆ ਅਤੇ ਸ਼ੂਗਰ ਮੈਲਟ ਹੁੰਦੀ ਆ ਐਂਡ ਕੈਰਮਲਾਈਜ਼ਡ ਹੋ ਜਾਂਦੇ ਆ ਐਪਲ। ਸੋ ਇਹਨੂੰ ਤੁਸੀਂ ਇੱਦਾਂ ਬਣਾ ਕੇ ਫਿਰ ਤੁਸੀਂ ਕੀ ਕਰਨਾ, ਇਹਨੂੰ ਠੰਡਾ ਕਰ ਲੈਣਾ। ਬਹੁਤ ਵਧੀਆ ਬਣਦਾ। ਇਹਨੂੰ ਤੁਸੀਂ ਐਜ਼ ਇਟ ਇਜ਼ ਬ੍ਰੈਡ 'ਤੇ ਲਾ ਕੇ ਵੀ ਖਾ ਸਕਦੇ ਆ, ਬਟ ਮੈਂ ਇਹਨੂੰ ਐਪਲ ਪਾਈ ਲਈ ਹਮੇਸ਼ਾ ਠੰਡਾ ਕਰਕੇ ਰੱਖਦੀ ਹਾਂ ਫਰੀਜ਼ਰ ਦੇ ਵਿੱਚ। ਜਦੋਂ ਵੀ ਤੁਸੀਂ ਐਪਲ ਪਾਈ ਬਣਾਉਣੀ ਆ ਇੱਦਾਂ ਵਿੱਚ ਉਹਦੀ ਫਿਲਿੰਗ ਕੱਢ ਕੇ ਪਾ ਲਓ। ਇੱਕ ਵਾਰ ਇੱਦਾਂ ਘਰ ਐਪਲ ਪਾਈ ਬਣਾ ਕੇ ਦੇਖਿਓ, ਬਹੁਤ ਸੋਹਣੀ ਫਰੈਸ਼ ਬਣਦੀ ਆ। ਐਂਡ ਇਹਦੀ ਰੈਸਪੀ ਅਪ ਔਨ ਮਾਈ ਚੈਨਲ, ਡੋਂਟ ਫੋਰਗੇਟ ਟੂ ਚੈੱਕ ਆਊਟ ਦੈਟ ਵੀਡੀਓ। ਟਮੈਟੋਸ ਨੂੰ ਬਲੈਂਡ ਕਰਕੇ ਮੈਂ ਉਹਦੀ ਪਿਊਰੀ ਬਣਾ ਲਈ। ਤੁਸੀਂ ਇਹ 'ਚ ਵੈਜੀਟੇਬਲਸ ਵੀ ਐਡ ਕਰ ਸਕਦੇ ਆ। ਪਲੇਨ ਸੌਸ ਬਣਾ ਕੇ ਤੁਸੀਂ ਉਹਨੂੰ ਲੈਟ ਇਟ ਕੂਲ ਡਾਊਨ। ਮੈਂ ਆਪਣੇ ਪਾਸਤੇ 'ਚ ਹਮੇਸ਼ਾ ਇਹ ਕਰੀਮ ਯੂਜ਼ ਕਰਦੀ ਹਾਂ। ਤੁਸੀਂ ਪਹਿਲਾਂ ਇਹਨੂੰ ਇਹਦੇ ਵਿੱਚ ਪਾ ਕੇ ਵੀ ਇਹਨੂੰ ਫਰੀਜ਼ ਕਰ ਸਕਦੇ ਆ, ਬਟ ਮੈਂ ਇਹਨੂੰ ਫਰੈਸ਼ ਐਡ ਕਰਨਾ ਲਾਈਕ ਕਰਦੀ ਹਾਂ। ਸੋ ਇਹਨੂੰ ਬਾਅਦ ਵਿੱਚ ਐਡ ਕਰੂੰਗੀ ਜਦੋਂ ਵੀ ਮੈਂ ਬਣਾਉਂਗੀ। ਸੋ ਇਹ ਹੁਣ ਕੂਲ ਡਾਊਨ ਹੋ ਗਿਆ। ਫਿਰ ਇਹਨੂੰ ਤੁਸੀਂ ਕਿਸੇ ਵੀ ਸਿਲੀਕੋਨ ਦੀ ਟਰੇ ਦੇ ਵਿੱਚ ਔਰ ਆਈਸ ਕਿਊਬ ਟਰੇ ਦੇ ਵਿੱਚ ਇੱਦਾਂ ਫਿਲ ਕਰਕੇ ਇਹਨੂੰ ਫਰੀਜ਼ ਕਰ ਲੈਣਾ ਹੈ। ਹੁਣ ਇਹਨੂੰ ਮੈਂ ਕਵਰ ਕਰਕੇ ਫਰੀਜ਼ ਕਰ ਲਵਾਂਗੀ। ਐਂਡ ਸਿਲੀਕੋਨ ਦੀ ਟਰੇ ਦੇ ਵਿੱਚ ਫਰੀਜ਼ ਕਰਨਾ ਈਜ਼ੀ ਹੁੰਦਾ ਕਿਉਂਕਿ ਉਹਦੇ 'ਚੋਂ ਕਿਊਬਸ ਈਜ਼ੀਲੀ ਨਿਕਲ ਜਾਂਦੇ ਆ ਐਂਡ ਫਿਊ ਆਵਰਸ ਦੇ ਵਿੱਚ ਇੱਦਾਂ ਕਿਊਬਸ ਬਣ ਜਾਂਦੇ ਆ। ਹੁਣ ਤੁਹਾਨੂੰ ਜਿੰਨੇ ਵੀ ਕਿਊਬਸ ਚਾਹੀਦੇ ਤੁਸੀਂ ਲੈ ਕੇ ਸੌਸ ਨੂੰ ਰੈਡੀ ਕਰ ਸਕਦੇ ਆ। ਮੈਂ ਸਮ ਟਾਈਮ ਇਹਨੂੰ ਇੱਕ ਸਾਈਡ 'ਤੇ ਪਹਿਲਾਂ ਬਣਾ ਲੈਂਦੀ ਹਾਂ, ਪਕਾ ਲੈਂਦੀ ਹਾਂ, ਲਾਈਕ ਮੈਲਟ ਹੋ ਜਾਂਦੀ। ਇੱਕ ਸਾਈਡ 'ਤੇ ਮੈਂ ਵੈਜੀਟੇਬਲਸ ਪਕਾ ਲੈਂਦੀ ਹਾਂ। ਮੈਂ ਜਿੱਦਾਂ ਵੈਜੀਟੇਬਲ ਬਾਅਦ ਵਿੱਚ ਪਾਉਂਦੀ ਹਾਂ। ਜੇ ਤੁਸੀਂ ਪਹਿਲੇ ਪਾ ਕੇ ਰੱਖਣਾ ਚਾਹੁੰਦੇ ਆ ਤਾਂ ਤੁਸੀਂ ਉਹਦੇ ਵਿੱਚ ਪਹਿਲੇ ਪਿਓਰੇ 'ਚ ਪਾ ਕੇ ਨਾ ਉਹਨੂੰ ਬਲੈਂਡ ਕਰਕੇ ਫਿਰ ਫਰੀਜ਼ ਕਰੋ। ਐਂਡ ਸਪਾਈਸਿਸ ਵੀ ਤੁਸੀਂ ਪਹਿਲਾਂ ਐਡ ਕਰ ਸਕਦੇ, ਬਟ ਮੈਂ ਬਾਅਦ ਵਿੱਚ ਸਪਾਈਸਿਸ ਐਡ ਕਰਦੀ, ਲਾਈਕ ਡਿਪੈਂਡ ਕਿੰਨਾ ਕੁ ਅਸੀਂ ਪਾਸਤਾ ਬਣਾਉਣਾ, ਰਾਈਟ। ਫਿਰ ਬਸ ਉਹਨੂੰ ਮੈਲਟ ਕਰਕੇ ਪਾਸਤਾ ਨੂੰ ਬੋਇਲ ਕਰਕੇ ਉਹਦੇ 'ਚ ਐਡ ਕਰ ਦਿਓ। ਕੁਇਕ ਈਜ਼ੀ ਇੱਦਾਂ ਪਾਸਤਾ ਬਣ ਜਾਂਦਾ। ਇੱਦਾਂ ਤੁਸੀਂ ਸੌਸ ਬਣਾ ਕੇ ਫਰੀਜ਼ ਕਰ ਸਕਦੇ ਆ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ 10 ਮੀਲ ਪ੍ਰੈਪ ਦੀਆਂ ਰੈਸਪੀ ਸ਼ੇਅਰ ਕੀਤੀਆਂ ਆ, ਜਿਹਦੇ ਨਾਲ ਤੁਸੀਂ ਆਪਣਾ ਟਾਈਮ ਸੇਵ ਕਰ ਸਕਦੇ ਆ ਕਿਚਨ ਦੇ ਵਿੱਚ। ਐਂਡ ਜੇ ਕੋਈ ਚੀਜ਼ ਖਰਾਬ ਹੋ ਰਹੀ ਆ ਉਹਨੂੰ ਤੁਸੀਂ ਯੂਜ਼ ਕਰ ਸਕਦੇ ਆ, ਵੇਸਟ ਹੋਣ ਤੋਂ ਬਚਾ ਸਕਦੇ ਆ। ਜਦੋਂ ਤੁਹਾਡੇ ਕੋਲ ਇੱਦਾਂ ਮੀਲ ਪ੍ਰੈਪ ਹੁੰਦਾ ਹੈ ਤਾਂ ਤੁਹਾਡੀ ਬਹੁਤ ਹੈਲਪ ਹੁੰਦੀ ਆ। ਤੁਸੀਂ ਮੰਥਲੀ ਵੀ ਇੱਦਾਂ ਮੀਲ ਪ੍ਰੈਪ ਕਰਕੇ ਰੱਖ ਸਕਦੇ ਆ। ਜਦੋਂ ਤੁਹਾਡੇ ਕੋਲ ਸਾਰੀਆਂ ਚੀਜ਼ਾਂ ਫਰੀਜ਼ਰ ਦੇ ਵਿੱਚ ਹੁੰਦੀਆਂ ਤੁਸੀਂ ਬਸ ਉਹਨੂੰ ਕੱਢੋ ਐਂਡ ਯੂਜ਼ ਕਰੋ ਐਂਡ ਤੁਹਾਡਾ ਕਾਫੀ ਟਾਈਮ ਸੇਵ ਹੋ ਜਾਂਦਾ। ਮੈਂ ਹੋਪ ਕਰਦੀ ਹਾਂ ਕਿ ਤੁਹਾਨੂੰ ਅੱਜ ਦੀ ਵੀਡੀਓ ਚੰਗੀ ਲੱਗੀ ਹੋਗੀ। ਜੇ ਚੰਗੀ ਲੱਗੀ ਆ ਤਾਂ ਡੋਂਟ ਫੋਰਗੇਟ ਟੂ ਸਬਸਕ੍ਰਾਈਬ ਟੂ ਮਾਈ ਚੈਨਲ ਐਂਡ ਤੁਸੀਂ ਮੇਰੇ ਚੈਨਲ ਨੂੰ ਜ਼ਰੂਰ ਐਕਸਪਲੋਰ ਕਰਕੇ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਮੈਨੂੰ ਸਪੋਰਟ ਕਰਨ ਲਈ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਆ। ਐਂਡ ਹੁਣ ਮੈਂ ਤੁਹਾਨੂੰ ਮਿਲੂੰਗੀ ਅਪਕਮਿੰਗ ਵੀਡੀਓ ਦੇ ਵਿੱਚ। ਤਦ ਤੱਕ ਤੁਸੀਂ ਆਪਣਾ ਧਿਆਨ ਰੱਖਣਾ, ਖੁਸ਼ ਰਹਿਣਾ ਐਂਡ ਥੈਂਕਸ ਫॉर ਵਾਚਿੰਗ ਦਿਸ ਵੀਡੀਓ।